Okay, students, so today we are starting with the topic which is very important as per your examinations are concerned. This is called as the specializations of the skin in the case of mammals. So ਬੱਚਿਓ ਆਪਾਂ ਪਿੱਛੇ ਪੜ੍ਹਿਆ ਸੀਗਾ ਕਿ ਜਿਹੜੀ ਇਹ ਵਾਲਾ ਜਿਹੜਾ ਯੂਨਿਟ ਹੈ ਉਹਦੇ ਵਿੱਚ ਦੋ ਮੇਜਰ ਕੁਐਸਚਨਸ ਹੈ। ਪਹਿਲਾ ਸੀਗਾ ਐਵੋਲੂਸ਼ਨ ਆਫ ਦਾ ਸਕਿਨ ਐਂਡ ਦੂਜਾ ਹੈਗਾ ਸਪੈਸ਼ਲਾਈਜੇਸ਼ਨਸ ਆਫ ਦਾ ਸਕਿਨ। ਸੋ ਇਹਦੇ ਵਿੱਚੋਂ ਵੀ ਮੈਂ ਤੁਹਾਨੂੰ ਕੁਝ ਸਪੈਸ਼ਲਾਈਜੇਸ਼ਨਸ ਲਿਖਵਾਈਆਂ ਸੀ, ਜਿੱਦਾਂ ਮੈਮਲਸ ਦੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਬੱਚਿਓ ਵੱਡਾ ਕੁਐਸਚਨ ਹੈ। ਇਸ ਕੈਨ ਕਮ ਇਨ ਯੂਰ ਐਗਜ਼ਾਮੀਨੇਸ਼ਨ ਫॉर ਲਾਈਕ 15 ਮਾਰਕਸ। ਸੋ ਇਸ ਕਰਕੇ ਇਹਨੂੰ ਮੈਂ ਥੋੜ੍ਹਾ ਜਿਹਾ ਐਲੈਬੋਰੇਟ ਕਰਕੇ ਤੁਹਾਨੂੰ ਦੱਸੂਗਾ, ਅਦਰਵਾਈਜ਼ ਬਾਕੀ ਆਪਾਂ ਗੋ ਥਰੂ ਹੋ ਜਾਵਾਂਗੇ ਵਨ ਬਾਏ ਵਨ। ਸੋ ਬੱਚਿਓ ਜਿਹੜੀ ਟਰਮ ਇੰਟੈਗੂਮੈਂਟ ਹੈ, ਇੰਟੈਗੂਮੈਂਟ ਇਜ਼ ਦੀ outermost protective covering of the animal's body. So integument ਆਪਾਂ ਨੂੰ ਇੱਕ ਬੈਰੀਅਰ ਦਿੰਦੀ ਹੈ ਜਿਹਦੇ ਨਾਲ ਆਪਾਂ ਐਕਸਟਰਨਲ ਇਨਵਾਇਰਨਮੈਂਟ ਤੋਂ ਬਚ ਕੇ ਰਹਿ ਸਕਦੇ ਹਾਂ। ਸੋ ਜਿਹੜੀ ਸਕਿਨ ਹੈ ਤੇ ਉਹਦੇ ਸਾਰੀਆਂ ਸਪੈਸ਼ਲਾਈਜੇਸ਼ਨਸ ਆ ਜਾਂ ਡੈਰੀਵੇਟਿਵਸ ਆ, ਉਹ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀ ਇਨਵਾਇਰਨਮੈਂਟ ਤੋਂ ਬਚਾ ਕੇ ਰੱਖਣ ਦੇ ਵਿੱਚ ਹੈਲਪ ਕਰਦੇ ਆ। ਸੋ ਜਿਹੜੀ ਸਕਿਨ ਹੈ ਉਹ ਬਾਡੀ ਦੀ ਸਭ ਤੋਂ ਆਊਟਰਮੋਸਟ ਕਵਰਿੰਗ ਹੈ ਐਂਡ ਇਹ ਸਾਨੂੰ ਬਚਾ ਕੇ ਰੱਖਦੀ ਹੈ ਫਰੋਮ ਲਾਈਕ ਹੀਟ, ਫਰੋਮ ਦੀ UV ਰੇਜ਼ ਆਫ ਦੀ ਸਨਲਾਈਟ ਐਂਡ ਫਰੋਮ ਲਾਈਕ ਲੋ ਟੈਂਪਰੇਚਰਸ ਈਵਨ, ਐਂਡ ਬਹੁਤ ਸਾਰੀਆਂ ਇਨਫੈਕਸ਼ਨਸ ਇਹਨਾਂ ਤੋਂ ਵੀ ਸਾਨੂੰ ਬਚਾ ਕੇ ਰੱਖਦੀ ਹੈ। ਸਕਿਨ ਹੈ ਜਿਹੜੀ ਉਹ ਕੁਝ ਹੱਦ ਤੱਕ ਵਾਟਰ ਸਟੋਰ ਵੀ ਕਰ ਸਕਦੀ ਹੈ, ਇਹ ਵਿਟਾਮਿਨ D ਵੀ ਡਿਵੈਲਪ ਕਰਵਾਉਂਦੀ ਹੈ ਐਂਡ ਇਹ ਇਨਫੈਕਸ਼ਨਸ ਤੋਂ ਤਾਂ ਬਚਾਉਂਦੀ ਹੀ ਹੈਗੀ ਹੈ। ਇਹ ਫੈਟ ਵੀ ਸਟੋਰ ਕਰਦੀ ਹੈ ਫॉर ਲਾਈਕ ਐਮਰਜੈਂਸੀ ਕੰਡੀਸ਼ਨਸ ਜਿੱਥੇ ਸਾਨੂੰ ਲੋੜ ਪੈਂਦੀ ਹੈ। ਸੋ ਆਪਾਂ ਜਿਹੜਾ ਲਾਸਟ ਟੌਪਿਕ ਪੜ੍ਹਿਆ ਸੀਗਾ ਦੈਟ ਵਾਜ਼ ਅਬਾਊਟ ਦੀ ਫੰਕਸ਼ਨਸ ਆਫ ਦਾ ਸਕਿਨ, ਉਹਦੇ ਵਿੱਚ ਆਪਾਂ ਇਹ ਸਾਰੀਆਂ ਗੱਲਾਂ ਕੀਤੀਆਂ ਸੀ। ਸੋ ਜਿਹੜੀ ਸਕਿਨ ਹੈ ਉਹ ਐਜ਼ ਐਨ ਔਰਗਨ, ਜਿਹੜੀ ਇੰਟੈਗੂਮੈਂਟ ਹੈ ਐਜ਼ ਐਨ ਔਰਗਨ, it is functioning well in the case of mammals. So rather it is a very, you can say, simple kind of organ ਜਿਹਦੇ 'ਚ ਇੱਕ ਐਪੀਡਰਮਿਸ ਹੈ ਇੱਕ ਡਰਮਿਸ ਹੈ, ਬਟ ਇਹਦੀਆਂ ਬਹੁਤ ਸਾਰੀਆਂ ਸਟਰਕਚਰਸ ਜਾਂ ਬਹੁਤ ਸਾਰੀਆਂ ਸਪੈਸ਼ਲਾਈਜੇਸ਼ਨਸ ਜਾਂ ਬਹੁਤ ਸਾਰੀਆਂ ਮੋਡੀਫਿਕੇਸ਼ਨਸ ਇੱਦਾਂ ਦੀਆਂ ਨੇ ਜਿਹੜੀਆਂ ਕਿ ਖਾਸ ਇਨਵਾਇਰਮੈਂਟਲ ਕੰਡੀਸ਼ਨਸ ਨੂੰ ਕੋਪ ਅਪ ਕਰਨ ਵਾਸਤੇ ਨੇ। ਸੋ ਜਿੱਦਾਂ ਨੇਲਸ ਨੇ ਜਾਂ ਕਲੌਜ਼ ਨੇ ਜਾਂ ਆਪਣੇ ਹੇਅਰ ਡਿਵੈਲਪ ਹੋਏ ਨੇ, ਮੈਮਲਸ ਦੇ ਵਿੱਚ ਹੂਫਸ ਡਿਵੈਲਪ ਹੋਏ ਨੇ, ਈਵਨ ਸਕੇਲਸ ਡਿਵੈਲਪ ਹੋਏ ਨੇ ਇਨ ਦਾ ਕੇਸ ਆਫ ਮੈਮਲਸ। ਸੋ ਬਹੁਤ ਸਾਰੇ ਲਾਈਕ ਐਂਟਲਰਸ ਡਿਵੈਲਪ ਹੋਏ ਨੇ, ਵੈਕਸ ਗਲੈਂਡਸ ਨੇ, ਬਹੁਤ ਸਾਰੇ ਲੈਕਰੀਮਲ ਟਾਈਪ ਦੇ ਗਲੈਂਡਸ ਹੈਗੇ ਆ ਜਿਹੜੇ ਅੱਖ ਨੂੰ ਬਚਾਉਂਦੇ ਆ, ਮਿਓਬੀਅਨ ਗਲੈਂਡਸ ਹੈਗੇ ਨੇ, ਸਵੈਟ ਗਲੈਂਡਸ ਨੇ। ਇਹ ਸਾਰੀਆਂ ਜਿਹੜੀਆਂ ਮੋਡੀਫਿਕੇਸ਼ਨਸ ਆ ਇਹ ਬੱਚਿਓ ਇੱਕ ਖਾਸ ਟਾਈਪ ਦੇ ਫੰਕਸ਼ਨ ਨੂੰ ਪਰਫੋਰਮ ਕਰਨ ਵਾਸਤੇ ਮੋਡੀਫਿਕੇਸ਼ਨਸ ਹੋਈਆਂ ਨੇ। ਸੋ ਅੱਜ ਆਪਾਂ ਮੈਮਲਸ ਦੇ ਕੇਸ ਦੇ ਵਿੱਚ ਕਿਹੜੀਆਂ ਕਿਹੜੀਆਂ ਮੋਡੀਫਿਕੇਸ਼ਨਸ ਨੇ ਉਹਨਾਂ ਨੂੰ ਆਪਾਂ ਪੜ੍ਹਾਂਗੇ। ਸੋ ਬੱਚਿਓ ਇਹਨਾਂ ਨੂੰ ਆਪਾਂ ਡਿਵਾਈਡ ਕਰ ਸਕਦੇ ਹਾਂ ਦੋ ਹਿੱਸਿਆਂ ਦੇ ਵਿੱਚ। ਸਭ ਤੋਂ ਪਹਿਲੀਆਂ ਜਿਹੜੀਆਂ ਮੋਡੀਫਿਕੇਸ਼ਨਸ ਨੇ ਦੇ ਆਰ ਕੋਲਡ ਐਜ਼ epidermal derivatives. So they are the modifications of the epidermis. And ਦੂਜੀਆਂ ਹੋਣਗੀਆਂ, these are the dermal derivatives. So ਜਿਹੜੀਆਂ ਡਰਮਿਸ ਤੋਂ ਡਿਵੈਲਪ ਹੋਈਆਂ ਜਿੱਦਾਂ ਡਰਮਲ ਸਕੇਲਸ ਨੇ ਜਾਂ ਐਂਟਲਰਸ ਨੇ, ਇਹ ਡਰਮਲ ਡੈਰੀਵੇਟਿਵਸ ਨੇ। ਸੋ ਇਹਨਾਂ ਦੇ ਵਿੱਚੋਂ ਨਾਓ ਵੀ ਸਟਾਰਟ ਵਿਦ ਦੀ ਵੈਰੀ ਫਸਟ type of the derivatives, which is the epidermal derivatives. So ਇਹਨਾਂ ਦੇ ਵਿੱਚ ਬੱਚਿਓ ਐਪੀਡਰਮਲ ਗਲੈਂਡਸ ਹੋ ਸਕਦੇ ਨੇ ਜਾਂ ਕੁਝ ਐਪੀਡਰਮਲ ਹੌਰਨੀ ਸਟਰਕਚਰਸ ਹੋ ਸਕਦੀਆਂ। So further they can be subdivided into like two parts. They can be glands or they can be some horny structures just like nails, claws, hair and so on. So ਇਹ ਦੋਵਾਂ ਦੇ ਵਿੱਚੋਂ first of all we start with the glands. ਸੋ ਬੱਚਿਓ ਇਹ ਸਭ ਨੂੰ ਪਤਾ ਹੈ ਕਿ ਜਿਹੜੇ ਗਲੈਂਡਸ ਨੇ ਉਹਦੇ ਵਿੱਚ ਸਭ ਤੋਂ ਮੇਜਰ ਆਪਣੀ ਸਕਿਨ ਦੇ ਉੱਪਰ ਜਿਹੜੇ ਗਲੈਂਡਸ ਨੇ ਦੇ ਆਰ ਦੀ
sweat glands. So ਸਭ ਤੋਂ ਪਹਿਲੀ ਜਿਹੜੀ ਕੈਟਾਗਰੀ ਹੈ that is of the sweat glands. And I think you know that these are the major glands of the skin. So ਇਹ sweat produce ਕਰਦੇ ਆ in response to like heat. So ਜਿਹੜਾ sweat ਹੈ actually ਉਹ skin ਦੇ ਨੀਚੇ produce ਕੀਤਾ ਜਾ ਰਿਹਾ in the deeper layers of the skin, but still they are present in the upper layers. ਉੱਥੇ ਜਿਹੜੀ ਇਹਦੀ outpour ਹੈ ਜਾਂ ਜਿਹੜੀ ਇਹਦੀ secretion ਹੈ that is over the epidermis. So ਇਹ ਕਾਫੀ long spiral duct ਵਾਲੇ glands ਹੁੰਦੇ ਨੇ ਐਂਡ ਜਿਹੜਾ ਇਹ ਗਲੈਂਡ ਹੈ ਉਹ ਇੱਕ ਸੈਲੀਨ ਫਲੂਇਡ ਬਲੱਡ ਦੇ ਵਿੱਚੋਂ ਅਲੱਗ ਕਰਕੇ ਸਵੈਟ ਪ੍ਰੋਡਿਊਸ ਕਰਦਾ. ਸੋ ਇਟ ਇਜ਼ ਬੋਥ ਅ ਸਕਰੀਸ਼ਨ ਐਜ਼ ਵੈਲ ਐਜ਼ ਐਨ ਐਕਸਕ੍ਰੀਸ਼ਨ. ਸੋ ਇਹ ਥੋੜ੍ਹੀ ਜਿਹੀ ਧਿਆਨ ਦੇਣ ਵਾਲੀ ਗੱਲ ਹੈ. ਸੋ ਜਿਹੜੀ ਸਵੈਟ ਹੈ ਉਹਦੇ 'ਚ ਐਕਸਕ੍ਰੀਟਰੀ ਪ੍ਰੋਡਕਟਸ ਵੀ ਆ ਜਾਂਦੇ ਨੇ ਐਂਡ ਇੱਕ ਟਾਈਪ ਦੀ ਸਕਰੀਸ਼ਨ ਵੀ ਹੈ ਅਤੇ ਐਕਸਕ੍ਰੀਸ਼ਨ ਵੀ ਹੈ. ਸੋ ਬਹੁਤ ਸਾਰੀ ਹਾਰਮਫੁਲ ਚੀਜ਼ਾਂ ਜਿਹੜੀਆਂ ਕਿ ਹਾਰਮਫੁਲ ਨਹੀਂ ਆਪਾਂ ਕਹਿਣਾ ਚਾਹੀਦਾ, ਜਿਹੜੀਆਂ ਕਿ ਥੋੜ੍ਹੀਆਂ ਟੌਕਸਿਕ ਹੋ ਸਕਦੀਆਂ ਲਾਈਕ ਯੂਰੀਆ ਹੈਗਾ ਉਹ ਵੀ ਸਵੈਟ ਦੇ ਵਿੱਚ ਐਲੀਮੀਨੇਟ ਕੀਤਾ ਜਾਂਦਾ. ਬਹੁਤ ਸਾਰੇ ਜਿਹੜੇ ਯੂ ਕੈਨ ਸੇ ਦੀ ਸੌਲਟਸ ਜਿਹਦੇ ਵਿੱਚ ਯੂ ਮੇ ਹੈਵ NaCl ਉਹ ਵੀ ਇੱਥੋਂ ਬਾਹਰ ਕੱਢਿਆ ਜਾ ਸਕਦਾ. ਸੋ ਬੱਚਿਓ ਜਿਹੜੇ ਸਵੈਟ ਗਲੈਂਡਸ ਨੇ ਦੇ ਕੈਨ ਬੀ ਆਫ ਫਰਦਰ 2 types. So they can be like acrine glands. Acrine refers to, so they occur over the most of the body surface and they are opening directly onto the surface of the skin. So they are opening directly on the surface. Now if I talk about the second type, it is the apocrine type. So apocrine type of these glands, they open into the hair follicle. So rather than opening onto the surface of the skin directly, they are opening into the hair follicle and thus releasing the contents over the skin. Okay, now next type of the glands after the sweat glands. So I should make some point over here just like this. So if I take the second type in the glands, so these are the sebaceous glands. So sebaceous glands, actually these are alveolar glands. This is a type of alveolar gland and they are flask shaped if we go for the shape of these glands, and they have got an oily secretion. So they secrete the secretion is called as the sebum. So ਜਿਹੜਾ ਇਹ sebum ਹੈ ਇਹ ਬੱਚਿਓ ਸਪੈਸ਼ਲੀ ਜਿਹੜਾ ਹੇਅਰ ਨੇ ਤੇ ਜਿਹੜੀ ਸਕਿਨ ਦਾ ਅਪਰ ਸਰਫੇਸ ਹੈ ਉਹਨੂੰ ਇਹ ਕਾਫੀ ਸੌਫਟ ਰੱਖਣ ਦੇ ਵਿੱਚ ਹੈਲਪ ਕਰਦੇ ਆ. ਸੋ ਇੱਕ ਹੋਰ ਚੀਜ਼ ਇਹ ਕਰ ਸਕਦੇ ਆ, ਇੱਕ ਤਾਂ ਸੌਫਟਨੈਸ ਪ੍ਰੋਵਾਈਡ ਕਰਦੇ ਆ, ਪਲੱਸ ਇਹ ਜਿਹੜੇ ਗਲੈਂਡਸ ਨੇ ਦੇ ਕੈਨ ਮੇਕ ਸਮ ਐਸਿਡਿਕ ਇਨਵਾਇਰਮੈਂਟ ਓਵਰ ਦੀ ਸਕਿਨ. ਸੋ ਇਹ ਜਿਹੜਾ ਐਸਿਡਿਕ ਇਨਵਾਇਰਮੈਂਟ ਹੈ ਇਹਦੇ ਵਿੱਚ ਚਾਹੇ ਯੂ ਮੇ ਹੈਵ ਲਾਈਕ lactic acid, you may have some fatty acids because it is oily sebum, so it may have some fatty acids also. So ਇਹ ਜਿਹੜਾ lactic acid ਦਾ ਜਿਹੜਾ complex ਹੈ ਜੋ ਇਹਦੇ ਵਿੱਚ ਪਾਇਆ ਜਾਂਦਾ ਜੋ ਸਕਿਨ ਦੇ ਉੱਪਰ ਲੇਅਰ ਇੱਕ ਬਣਦੀ ਹੈ ਉਹ ਬੱਚਿਓ ਬਹੁਤ ਸਾਰੀਆਂ ਇਨਫੈਕਸ਼ਨਸ ਨੂੰ ਦੂਰ ਰੱਖਣ ਦੇ ਵਿੱਚ ਹੈਲਪ ਕਰਦਾ. ਸੋ ਇਸ ਤਰੀਕੇ ਨਾਲ ਜਿਹੜੇ sebaceous glands ਨੇ ਇਹ ਵੀ ਆਪਣੀ ਕਾਫੀ ਹੈਲਪ ਕਰਦੇ ਆ in the you can say the keeping the infections away plus keeping the skin and the hair soft. So ਕਈ ਵਾਰ ਆਪਾਂ ਇਹ ਸੁਣਦੇ ਆ ਕਿ ਪੁਰਾਣੇ ਟਾਈਮ ਦੇ ਵਿੱਚ ਜਿਹੜੀਆਂ ਮਾਵਾਂ ਹੁੰਦੀਆਂ ਸੀ ਉਹ ਜ਼ਿਆਦਾ
ਆਇਲ ਹੇਅਰ ਦੇ ਵਿੱਚ ਨਹੀਂ ਸੀ ਲਾਉਂਦੀਆਂ, ਬਸ਼ਰਤੇ ਉਹ ਇਹ ਕਹਿੰਦੀਆਂ ਸੀ ਕਿ ਆਪਣੇ ਵਾਲਾਂ ਦੇ ਵਿੱਚ ਕੰਘੀ ਜ਼ਰੂਰ ਮਾਰੋ ਜ਼ਿਆਦਾ ਤੋਂ ਜ਼ਿਆਦਾ। ਸੋ ਐਕਚੁਅਲੀ ਹੁੰਦਾ ਕੀ ਸੀ ਕਿ ਜਿਹੜਾ ਇਹ ਸਬੇਸ਼ੀਅਸ ਗਲੈਂਡ ਦੀ ਸਕਰੀਸ਼ਨ ਸੀ ਉਹ ਆਪਣੇ ਆਪ ਸਾਰੇ ਹੇਅਰਸ ਦੇ ਉੱਤੇ ਫੈਲ ਜਾਂਦੀ ਸੀ ਜਦੋਂ ਕੰਘੀ ਵੱਜਦੀ ਸੀ। So that refers to like the importance of the oily sebum of the sebaceous glands of the, you can say, the skull part. Anyhow, so next ਜਿਹੜੀ ਬੱਚਿਓ gland ਦੀ type ਹੈ, this is the mammary glands. So mammary glands, they are actually a modified kind of sebaceous glands. So these are the modified sebaceous glands. And they are important because they are developing milk for the young ones. So ਜਿਹੜੀਆਂ sexually mature females ਨੇ, ਜਿਹੜੀਆਂ ਕਿ sexually mature ਹੋ ਚੁੱਕੀਆਂ and birth ਦੇ ਚੁੱਕੀਆਂ ਬੇਬੀ ਨੂੰ, ਉਹਨਾਂ ਦੇ ਵਿੱਚ ਜਿਹੜੇ mammary glands ਨੇ they become active. So they are under the control of like hormones, and ਜਿਹੜੀਆਂ mature females ਨੇ ਉਹਨਾਂ ਦੇ ਵਿੱਚ mammary glands active ਹੋ ਜਾਂਦੇ ਨੇ। ਐਕਚੁਅਲੀ ਜਿਹੜੇ ਮੈਮਰੀ ਗਲੈਂਡਸ ਨੇ ਇਹ ਮੇਲਸ ਦੇ ਵਿੱਚ ਵੀ ਹੁੰਦੇ ਨੇ, ਗਲੈਂਡਸ ਹੁੰਦੇ ਨੇ ਬਟ ਦੇ ਆਰ ਨਾਟ ਐਕਟਿਵ। ਸੋ ਐਕਟਿਵ ਇਹ ਸਿਰਫ ਫੀਮੇਲਸ ਦੇ ਵਿੱਚ ਹੀ ਹੁੰਦੇ ਆ, ਠੀਕ ਹੈ। ਸੋ ਦੈਟ ਵਾਜ਼ ਦੀ ਥਰਡ ਟਾਈਪ ਆਫ ਦੀ ਗਲੈਂਡਸ। ਨਾਓ ਇਫ ਵੀ ਗੋ ਫਰਦਰ we have like many other type of the glands also, just like okay, so the fourth type is the wax glands. So these are found in the, you can say, the ears, or technically in the auditory canals of the ear. So they also give you a fatty secretion. ਸੋ ਇਹ ਜਿਹੜੀ ਬੱਚਿਓ ਫੈਟੀ ਸਕਰੀਸ਼ਨ ਹੈ, ਤੁਸੀਂ ਦੇਖਿਆ ਹੋਣਾ ਕੰਨ ਦੇ ਵਿੱਚ ਇੱਕ ਬਰਾਊਨ ਕਲਰ ਦਾ ਵੈਕਸ ਡਿਵੈਲਪ ਹੋ ਜਾਂਦਾ। ਸੋ ਇਹ ਜਿਹੜਾ ਵੈਕਸ ਹੈ ਕਈਆਂ ਦੇ ਵਿੱਚ ਕਾਫੀ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ, ਦੈਟ ਕੈਨ ਬੀ ਸਮ ਐਬਨੋਰਮਲ ਕੰਡੀਸ਼ਨ, ਪਰ ਹੌਲੀ ਹੌਲੀ ਇਹ ਕੰਨ ਦੇ ਵਿੱਚੋਂ ਆਪਣੇ ਆਪ ਹੀ ਬਾਹਰ ਨਿਕਲਦਾ ਵੀ ਰਹਿੰਦਾ ਅਤੇ ਸਾਫ਼ ਵੀ ਹੁੰਦਾ ਰਹਿੰਦਾ। ਐਕਚੁਅਲੀ ਇਹ ਜਿਹੜੀ ਵਿਸਕਸ ਸਕਰੀਸ਼ਨ ਹੈ ਇਹ ਸਬੇਸ਼ੀਅਸ ਗਲੈਂਡਸ ਦੀ ਹੀ ਸਕਰੀਸ਼ਨ ਹੈ, ਇਹ ਮੋਡੀਫਾਈਡ ਹੀ ਨੇ ਗਲੈਂਡਸ, ਐਂਡ ਇਹ ਐਪੋਕਰੀਨ ਟਾਈਪ ਦੇ ਗਲੈਂਡਸ ਨੇ। ਸੋ ਇਹ ਇੱਕ ਤਰ੍ਹਾਂ ਦਾ ਬੈਰੀਅਰ ਡਿਵੈਲਪ ਕਰਦੇ ਆ ਟੂ ਸਮ ਲਾਈਕ ਐਕਸਟਰਨਲ, ਭਾਵੇਂ ਉਹ ਕੋਈ ਇਨਸੈਕਟ ਹੋਵੇ, ਕੋਈ ਕੰਨ ਦੇ ਵਿੱਚ ਕੋਈ ਇਨਸੈਕਟ ਵੜਨ ਦੀ ਕੋਸ਼ਿਸ਼ ਕਰ ਰਿਹਾ ਉਹਨੂੰ ਨਹੀਂ ਜਾਣ ਦੇਣਗੇ। ਸੋ ਫਿਜ਼ੀਕਲੀ ਵੀ ਇਹ ਇੱਕ ਬੈਰੀਅਰ ਬਣਾਉਂਦੇ ਆ ਅਤੇ ਕੈਮੀਕਲੀ ਵੀ ਇੱਕ ਬੈਰੀਅਰ ਬਣਾਉਂਦੇ ਆ। ਸੋ ਕੈਮੀਕਲੀ ਵੀ ਇਹ ਐਂਟੀਬੈਕਟੀਰੀਅਲ ਨੇ। ਸੋ ਇਸ ਕਰਕੇ ਜਿਹੜਾ ਵੈਕਸ ਹੈ ਈਅਰ ਦਾ ਉਹ ਈਅਰ ਡਰਮ ਅਤੇ ਟਿੰਪੈਨਮ ਨੂੰ ਬਚਾਉਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰਦਾ। ਸੋ ਦੈਟ ਵਾਜ਼ ਅਬਾਊਟ ਦੀ ਵੈਕਸ ਗਲੈਂਡਸ। ਦੈਨ ਵੀ ਕੈਨ ਹੈਵ ਦੀ ਸੈਂਟ ਗਲੈਂਡਸ। ਸੋ ਇਹ ਬੱਚੇ ਜਿਹੜੇ ਸੈਂਟ ਗਲੈਂਡਸ ਨੇ ਇਹ ਅਲੱਗ-ਅਲੱਗ ਮੈਮਲਸ ਦੇ ਵਿੱਚ ਅਲੱਗ-ਅਲੱਗ ਥਾਵਾਂ 'ਤੇ ਪ੍ਰੈਜ਼ੈਂਟ ਹੋ ਸਕਦੇ ਆ। ਸੋ ਇਹਨਾਂ ਦੀਆਂ ਜਿਹੜੀਆਂ ਸਕਰੀਸ਼ਨਸ ਨੇ ਇਹ ਆਪੋਜ਼ਿਟ ਸੈਕਸ ਨੂੰ ਐਕਚੁਅਲੀ ਅਟਰੈਕਟ ਕਰਨ ਵਾਸਤੇ ਜ਼ਿਆਦਾ ਹੈਲਪ ਦੇ ਵਿੱਚ ਆਉਂਦੀਆਂ। ਸੋ ਜਿਹੜੇ ਸੈਂਟ ਗਲੈਂਡਸ ਨੇ ਆਮ ਤੌਰ 'ਤੇ ਜਦੋਂ ਬਰੀਡਿੰਗ ਸੀਜ਼ਨ ਹੁੰਦਾ ਉਦੋਂ ਇਹ ਜ਼ਿਆਦਾ ਐਕਟਿਵ ਹੁੰਦੇ ਨੇ। ਸੋ ਨੈਕਸਟ ਟਾਈਪ ਕੈਨ ਬੀ ਲੈਕਰੀਮਲ ਗਲੈਂਡਸ। ਸੋ ਇਹ ਬੱਚਿਓ ਸਭ ਨੂੰ ਪਤਾ ਕਿ ਅੱਖ ਦੇ ਉੱਪਰ ਇਹ ਸੀਰਸ ਟਾਈਪ ਦੇ ਐਕਸੋਕਰੀਨ ਗਲੈਂਡਸ ਨੇ। ਸੋ ਦੇ ਆਰ ਐਕਸੋਕਰੀਨ ਇਨ ਟਾਈਪ ਐਂਡ ਆਈ ਦੇ ਉੱਪਰ ਪਏ ਨੇ, ਬਿਲੋ ਦਾ ਆਈਲਿਡ ਔਨ ਦੀ ਲਾਈਕ ਆਊਟਸਾਈਡ ਪੈਰੀਫਰੀਜ਼ ਆਫ ਦਾ ਆਈਸ। ਸੋ ਇਹ ਬੱਚਿਓ ਜਿਹੜੇ ਗਲੈਂਡਸ ਨੇ ਇਹ ਲੈਕਰੀਮਲ ਫਲੂਇਡ ਸਕਰੀਟ ਕਰਦੇ ਆ, ਜਿਨ੍ਹਾਂ ਨੂੰ ਆਪਾਂ ਹੰਝੂ ਵੀ ਕਹਿ ਦਿੰਦੇ ਹਾਂ। ਸੋ ਜਦੋਂ ਵੀ ਅੱਖ ਦੇ ਵਿੱਚ ਕੋਈ ਫਿਜ਼ੀਕਲ ਫੈਕਟਰ ਜਾਂਦਾ, ਕੋਈ ਮਿੱਟੀ ਪੈ ਜਾਂਦੀ ਹੈ ਜਾਂ ਸੈਂਡ ਪੈ ਜਾਂਦਾ ਜਾਂ ਉਹਦੇ ਵਿੱਚ ਹਵਾ ਲੱਗਦੀ ਹੈ ਜ਼ਿਆਦਾ, ਤਾਂ ਇਹ ਉਹਨੂੰ ਲੁਬਰੀਕੇਟ ਕਰਨ ਵਾਸਤੇ, ਉਹਨੂੰ ਬਚਾਉਣ ਵਾਸਤੇ, ਅੱਖ ਨੂੰ ਸਾਫ਼ ਕਰਨ ਵਾਸਤੇ ਇਹ ਜਿਹੜਾ ਲੈਕਰੀਮਲ ਗਲੈਂਡ ਹੈ ਉਹ ਆਪਣੀ ਸਕਰੀਸ਼ਨ ਪੂਰ ਇਨ ਕਰ ਦਿੰਦਾ ਇਨਟੂ ਦਾ ਆਈ ਐਂਡ ਇਹ ਅੱਖ ਨੂੰ ਸਾਫ਼ ਕਰਨ ਦੇ ਵਿੱਚ ਹੈਲਪ ਕਰਦੇ।
ਨੈਕਸਟ ਬੱਚਿਓ ਜਿਹੜਾ ਗਲੈਂਡ ਹੈਗਾ ਦਿਸ ਇਜ਼ ਇਟ ਇਜ਼ ਦੀ ਮਿਓਬੀਅਨ ਗਲੈਂਡਸ। ਇਹ ਬੱਚਿਓ ਜਿਹੜੇ ਗਲੈਂਡ ਨੇ ਦੇ ਆਰ ਅਗੇਨ ਦੀ oil glands and they are present on the edges of the eyelids। ਸੋ ਜਿੱਥੇ ਆਈਜ਼ ਦੀਆਂ ਐਜਿਸ ਹੁੰਦੀਆਂ ਉੱਥੇ ਇਹ ਪ੍ਰੈਜ਼ੈਂਟ ਹੁੰਦੇ ਨੇ। ਸੋ ਇਹ ਜਿਹੜੇ ਗਲੈਂਡ ਨੇ ਸਕਰੀਟ ਕਰਦੇ ਆ ਦੇ ਸਕਰੀਟ ਸਮ oils that is important part of the eyes tears। ਸੋ ਜਿਹੜੇ ਅੱਖਾਂ ਦੇ ਹੰਝੂ ਨੇ ਉਹਨਾਂ ਦਾ ਇੱਕ ਪਾਰਟ ਨੇ। ਸੋ ਲੈਕਰੀਮਲ ਸਕਰੀਸ਼ਨਸ ਤੇ ਮਿਓਬੀਅਨ ਜਿਹੜੀਆਂ ਸਕਰੀਸ਼ਨਸ ਨੇ ਇਹ ਦੋਵੇਂ ਹੀ ਲਾਈਕ ਇਕੱਠੀਆਂ ਹੋ ਕੇ ਅੱਖ ਨੂੰ ਪ੍ਰੋਟੈਕਟ ਕਰਦੀਆਂ। ਐਂਡ ਆਮ ਤੌਰ 'ਤੇ ਕਈ ਵਾਰ ਤੁਸੀਂ ਇਹ ਸੁਣਿਆ ਹੋਣਾ ਕਿ ਅੱਖ ਡਰਾਈ ਹੋ ਗਈ ਹੈ, ਕਈ ਵਾਰ ਇਹ ਕੰਡੀਸ਼ਨ ਹੁੰਦੀ ਹੈ। ਜਦੋਂ ਬੱਚੇ ਉਹ ਅੱਖ ਡਰਾਈ ਹੁੰਦੀ ਹੈ ਤਾਂ ਮਿਓਬੀਅਨ ਗਲੈਂਡਸ ਦੀਆਂ ਜਿਹੜੀਆਂ ਸਕਰੀਸ਼ਨਸ ਆ ਉਹ ਘੱਟ ਜਾਂਦੀਆਂ ਨੇ। ਸੋ ਇਹ ਜਿਹੜੀ ਆਇਲੀ ਲੇਅਰ ਆ ਆਫ ਦੀ ਮਿਓਬੀਅਨ ਗਲੈਂਡਸ ਇਹ ਅੱਖ ਨੂੰ ਡਰਾਈਂਗ ਤੋਂ ਬਚਾਉਂਦੀ ਹੈ। ਸੋ ਆਮ ਤੌਰ 'ਤੇ ਡਾਕਟਰ ਨੇ ਜਿਹੜੇ ਉਹ ਪ੍ਰਿਸਕ੍ਰਾਈਬ ਕਰਦੇ ਆ ਕਿ ਤੁਸੀਂ ਕੋਈ ਆਇਲੀ ਸਕਰੀਸ਼ਨ ਵਾਲੀ ਜਿਹੜੀ ਓਇੰਟਮੈਂਟ ਹੈ ਜਾਂ ਕੋਈ ਦਵਾਈ ਹੈ ਉਹ ਪਾ ਲਓ ਫॉर ਕੋਪਿੰਗ ਅਪ ਦੀ ਡਰਾਈਨੈਸ ਆਫ ਦਾ ਆਈ। ਸੋ ਐਕਚੁਅਲੀ ਉਹ ਇਹਨਾਂ ਦੀ ਪ੍ਰੋਬਲਮ ਹੁੰਦੀ ਹੈ। ਓਕੇ ਬੱਚਿਓ, ਸੋ ਨੈਕਸਟ ਜਿਹੜੇ ਹੁਣ ਆਪਾਂ ਚੀਜ਼ਾਂ ਪੜ੍ਹਨੀਆਂ ਅਜੇ ਤੱਕ ਆਪਾਂ ਗੱਲ ਕੀਤੀ ਸੀਗੀ ਅਬਾਊਟ ਦੀ ਗਲੈਂਡਸ which are the epidermal derivatives. Next, now we are taking up the B part, and B part ਸੀਗਾ horny structures. So horny structures ਦੇ ਵਿੱਚ ਬੱਚਿਓ we can have many things. We can have horns, we can have nails, we have claws and so many things. So ਇਹਦੇ under I'm just taking the very first part. So these are the horns. So ਬੱਚਿਓ ਜਿਹੜੇ horn ਨੇ actually ਇਹ these are for protection first of all. So you must have heard of rhino. So rhinoceros ਦੇ ਵਿੱਚ ਜਿਹੜਾ horn ਹੈ ਉਹ ਇੱਕ ਬਹੁਤ ਹੀ ਪੱਕਾ ਬਹੁਤ ਹੀ solid structure ਹੈ ਐਂਡ ਇਹ ਬਣੀ ਹੁੰਦੀ ਹੈ ਕਿਰੇਟਿਨ ਦੀ। ਐਂਡ ਹੌਰਨਸ ਦੀਆਂ ਵੀ ਕਈ ਟਾਈਪਸ ਨੇ, ਠੀਕ ਹੈ। ਸੋ ਆਪਾਂ ਇੱਕ ਟਾਈਪ ਜੇ ਲੈ ਕੇ ਚੱਲੀਏ ਹੌਰਨਸ ਦੀ ਪਹਿਲੀ ਟਾਈਪ, ਸੋ ਇਟ ਸ਼ੁਡ ਬੀ ਲਾਈਕ ਓਕੇ you can take it A. So this is keratin fiber horn. So ਜਿਹੜਾ ਬੱਚਿਓ keratin fiber horn ਹੈ ਇਹ rhinoceros ਦੇ ਵਿੱਚ ਪਾਇਆ ਜਾਂਦਾ। ਸੋ ਇਟ ਇਜ਼ ਅ ਵੈਰੀ ਹਾਰਡ ਕੋਨਿਕਲ ਸਟਰਕਚਰ। ਸੋ ਇਹ ਜਿਹੜੀ ਹੁੰਦੀ ਹੈ ਬੱਚਿਓ ਤੁਹਾਨੂੰ ਪਤਾ ਹੈ ਕਿ ਫਰੰਟਲ ਰੀਜਨ ਆਫ ਦੀ ਸਕਲ ਦੇ ਉੱਪਰ ਲੱਗੀ ਹੁੰਦੀ ਹੈ ਬਿਲਕੁਲ ਅਗਲੇ ਪਾਸੇ। ਸੋ ਇਹ ਜਦੋਂ ਵੀ ਦੋ ਐਨੀਮਲਸ ਦੀ ਲੜਾਈ ਹੁੰਦੀ ਹੈ ਉਹਦੇ ਵਿੱਚ ਹੌਰਨ ਨੂੰ ਇਹ ਐਜ਼ ਅ ਪ੍ਰੋਟੈਕਟਿਵ ਟੂਲ ਯੂਜ਼ ਕਰਦਾ ਰਾਈਨੋਸੇਰੋਸ। ਸੋ ਦਿਸ ਇਜ਼ ਦੀ ਐਗਜ਼ਾਮਪਲ। ਸੋ ਇਹ ਸਿੰਗਲ ਹੌਰਨ ਹੈ। ਇਹ ਆਪਾਂ ਦੇਖਿਆ ਕਿ ਰਾਈਨੋਸੇਰੋਸ ਇੱਕ ਸਿੰਗਲ ਹੌਰਨ ਹੁੰਦਾ ਐਂਡ ਇਹਦੇ ਵਿੱਚ ਕ੍ਰੀਟੀਨਾਈਜੇਸ਼ਨ ਇੰਨੀ ਜ਼ਿਆਦਾ ਹੋਈ ਹੁੰਦੀ ਹੈ ਕਿ ਇਹ ਬਹੁਤ ਜ਼ਿਆਦਾ ਹਾਰਡ ਬਣ ਜਾਂਦਾ। ਸੋ ਅਫਰੀਕਨ ਰਾਈਨੋਸੇਰੋਸ ਦੇ ਵਿੱਚ ਦੋ ਹੌਰਨਸ ਵੀ ਦੇਖੇ ਜਾਂਦੇ ਆ ਐਂਡ ਜਿਹੜਾ ਆਪਣਾ ਇੰਡੀਅਨ ਰਾਈਨੋਸੇਰੋਸ ਆ ਉਹਦੇ ਵਿੱਚ ਸਿੰਗਲ ਹੌਰਨ ਹੁੰਦਾ। ਦੂਜੀ ਬੱਚਿਓ ਜਿਹੜੀ ਟਾਈਪ ਹੈ ਹੌਰਨ ਦੀ, ਸੋ ਦਿਸ ਇਜ਼ ਦੀ ਹੋਲੋ ਹੌਰਨਸ। ਹੋਲੋ ਮਤਲਬ ਵਿੱਚੋਂ ਖਾਲੀ, ਜਿੱਦਾਂ ਬਹੁਤ ਸਾਰੀਆਂ ਲਾਈਕ ਸ਼ੀਪ ਆ, ਗੋਟਸ ਆ, ਬਫਲੋਜ਼ ਆ, ਕੈਟਲ ਆ, ਇਹਨਾਂ ਦੇ ਜਿਹੜੇ ਹੌਰਨ ਹੁੰਦੇ ਨੇ ਦੇ ਆਰ ਹੋਲੋ ਐਂਡ ਇਹ ਆਮ ਤੌਰ 'ਤੇ ਮੇਲਸ ਦੇ ਵਿੱਚ ਪ੍ਰੈਜ਼ੈਂਟ ਹੁੰਦੇ ਨੇ, ਠੀਕ ਹੈ। ਸੋ ਮੇਲਸ ਦੇ ਵਿੱਚ ਵੀ ਨੇ ਲਾਈਕ ਫੀਮੇਲਸ ਵੀ ਹੁੰਦੇ ਨੇ ਬਟ ਸਟਿਲ ਕਈ ਕੇਸਿਸ ਦੇ ਵਿੱਚ ਸਿਰਫ ਮੇਲਸ ਦੇ ਵਿੱਚ ਪ੍ਰੈਜ਼ੈਂਟ ਆ। ਸੋ ਇਹ ਜਿਹੜੀਆਂ ਹੌਰਨਸ ਨੇ ਦੇ ਆਰ ਦਾ ਬੋਨੀ ਪ੍ਰੋਜੈਕਸ਼ਨਸ ਐਂਡ ਜਿਹੜੀਆਂ ਪ੍ਰੋਜੈਕਸ਼ਨਸ ਨੇ ਇਹਨਾਂ ਦੇ ਉੱਪਰ ਇੱਕ ਐਪੀਡਰਮਿਸ ਦੀ ਕੋਰਨੀਫਾਈਡ ਲੇਅਰ ਉਹ ਚੜੀ ਹੁੰਦੀ ਹੈ। ਸੋ ਦੈਟ ਮੇਕਸ ਇਟ ਲਾਈਕ ਹੋਲੋ ਫਰੋਮ ਇਨਸਾਈਡ। ਸੋ ਇਸ ਕਰਕੇ ਜਿਹੜਾ ਹੋਲੋ ਹੌਰਨ ਹੈ ਉਹ ਅੰਦਰੋਂ ਖਾਲੀ ਹੁੰਦਾ ਪਰ ਬਾਹਰਲੇ ਪਾਸੇ ਇੱਕ ਐਪੀਡਰਮਲ ਲੇਅਰ ਹੁੰਦੀ ਹੈ ਜਿਹੜੀ ਕਿ ਹਾਰਡ ਹੁੰਦੀ ਹੈ।
ਨੈਕਸਟ ਬੱਚਿਓ ਜਿਹੜਾ ਤੀਜੀ ਟਾਈਪ ਹੈ, ਦਿਸ ਇਜ਼ ਦੀ ਪ੍ਰੋਂਗ ਹੌਰਨ। ਸੋ ਜਿਹੜਾ ਪ੍ਰੋਂਗ ਹੌਰਨ ਹੈ ਇਹ ਬੱਚਿਓ ਯੂਨੀਕ ਹੈ ਇਨ ਦਾ ਐਂਟੀਲੋਪਸ। ਸੋ ਪ੍ਰੋਂਗ ਹੌਰਨ ਦੇ ਉੱਪਰ ਇੱਕ ਪ੍ਰੋਂਗ ਡਿਵੈਲਪ ਹੋਇਆ ਹੁੰਦਾ ਜਿਹੜਾ ਕਿ ਉੱਪਰ ਵਾਲੇ ਪਾਸੇ ਨੂੰ ਕਾਫੀ ਤਿੱਖੀ ਪ੍ਰੋਜੈਕਸ਼ਨ ਹੁੰਦੀ ਹੈ। ਐਂਡ ਇਹ ਆਮ ਤੌਰ 'ਤੇ ਇੱਕ ਵੀ ਹੋ ਸਕਦੀ ਹੈ, ਦੋ ਵੀ ਹੁੰਦੀਆਂ, ਕਈਆਂ 'ਚ ਤਿੰਨ ਪ੍ਰੋਂਗਸ ਵੀ ਬਣੀਆਂ ਹੁੰਦੀਆਂ ਨੇ, ਠੀਕ ਹੈ। ਸੋ ਇਹ ਐਂਟੀਲੋਪਸ ਦੇ ਵਿੱਚ ਜ਼ਿਆਦਾਤਰ ਇਹ ਉਹਦੀ ਹੀ ਐਗਜ਼ਾਮਪਲ ਹੈ ਐਕਚੁਅਲੀ। ਸੋ ਬੱਚਿਓ, ਸੋ ਦੈਟ ਵਾਜ਼ ਅਬਾਊਟ ਦੀ ਹੌਰਨਸ। ਐਂਡ ਉਸ ਤੋਂ ਬਾਅਦ ਆ ਜਾਂਦੇ ਨੇ ਨੈਕਸਟ ਡੈਰੀਵੇਟਿਵ ਜਿਹੜੀ ਆਪਾਂ ਲੈ ਰਹੇ ਹਾਂ, these are the nails. So ਬੱਚਿਓ ਜਿਹੜੇ nails ਨੇ they are modified you can say claws. ਸੋ claws ਦੇ ਵਿੱਚ modification ਹੋਣ ਤੋਂ ਬਾਅਦ ਜਿਹੜੇ nails ਨੇ ਉਹ ਡਿਵੈਲਪ ਹੁੰਦੇ ਨੇ। ਐਂਡ ਇਹ ਜ਼ਿਆਦਾਤਰ ਲਾਈਕ ਮੈਮਲਸ ਦੇ ਵਿੱਚ, ਪ੍ਰਾਈਮੇਟਸ ਦੇ ਵਿੱਚ ਆਈ ਸ਼ੁੱਡ ਸੇ ਡਿਵੈਲਪ ਹੋਏ ਨੇ। ਸੋ ਜਿਹੜੀ ਡੋਰਸਲ ਪਲੇਟ ਹੁੰਦੀ ਹੈ ਜਾਂ ਉੱਪਰ ਵਾਲੀ ਜਿਹੜੀ ਪਲੇਟ ਹੈ ਜਿਹਨੂੰ ਅੰਗੁਇਸ ਵੀ ਕਹਿੰਦੇ ਆ, ਸੋ ਇਹ ਕਾਫੀ ਬਰੋਡ ਅਤੇ ਫਲੈਟ ਸਰਫੇਸ ਹੁੰਦਾ ਹੈ। ਐਂਡ ਇਹ ਹੌਲੀ ਹੌਲੀ ਡਿਵੈਲਪ ਹੁੰਦਾ ਇਨਟੂ ਦੀ ਨੇਲ। ਸੋ ਜਿਹੜਾ ਨੇਲ ਹੈ ਉਹ ਆਪਣੀ ਰੂਟ ਤੋਂ ਡਿਵੈਲਪ ਹੁੰਦਾ ਹੋਇਆ ਸਕਿਨ ਦੇ ਸੈਲਸ ਨੂੰ ਲਾਈਕ ਕਿਰੇਟਨਾਈਜ਼ ਕਰਕੇ ਪੂਰਾ ਨੇਲ ਡਿਵੈਲਪ ਹੁੰਦਾ। ਸੋ ਜੇ ਆਪਾਂ ਨੇਲ ਦੀ ਸਟਰਕਚਰ ਇੱਥੇ ਨਾਲ ਬਣਾ ਦਾਂਗੇ ਤਾਂ ਇਟ ਵਿਲ ਬੀ ਵੈਰੀ ਗੁੱਡ ਇਨ ਦ ਕੇਸ ਆਫ ਦੀ mammals. So ਬੱਚਿਓ nails ਤੋਂ ਬਾਅਦ we can have the next derivative as the epidermal scales. So ਬੱਚਿਓ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਕਿ ਜਿਹੜੇ ਐਪੀਡਰਮਲ ਸਕੇਲਸ ਨੇ ਇਹ ਐਪੀਡਰਮਿਸ ਦੀ ਲਾਈਕ ਮੋਡੀਫਿਕੇਸ਼ਨਸ ਤੋਂ ਬਣੇ ਆ। ਜਿਹੜੇ ਐਪੀਡਰਮਲ ਸਕੇਲਸ ਨੇ ਇਹ ਹੌਰਨੀ ਸਟਰਕਚਰਸ ਤਾਂ ਹੈਗੀਆਂ, ਠੀਕ ਹੈ। ਐਂਡ ਇਹ ਆਈ ਥਿੰਕ ਯੂ ਹੈਵ ਹੈਡ ਆਫ ਦੀ ਪੈਂਗੋਲਿਨ, ਯੂ ਮਸਟ ਹੈਵ ਹਰਡ ਆਫ ਦੀ ਪੈਂਗੋਲਿਨ। ਸੋ ਪੈਂਗੋਲਿਨ ਦੇ ਵਿੱਚ ਜਿਹੜੀਆਂ ਐਪੀਡਰਮਲ ਸਕੇਲਸ ਨੇ ਉਹ ਪ੍ਰੈਜ਼ੈਂਟ ਹੁੰਦੇ ਆ। ਸੋ ਸਕੇਲਸ ਇੱਥੇ ਇਹ ਕੀ ਚੀਜ਼ ਨੇ ਐਕਚੁਅਲੀ। ਸੋ ਥੀਜ਼ ਆਰ ਦਾ ਹੌਰਨੀ ਟਫ ਐਕਸਟੈਂਸ਼ਨਸ ਆਫ ਦੀ ਸਟ੍ਰੇਟਮ ਕੋਰਨੀਅਮ। ਸੋ ਇਹ ਬੱਚਿਓ ਜਿਹੜੀ ਸਟ੍ਰੇਟਮ ਕੋਰਨੀਅਮ ਹੈ ਉਹਦੀ ਐਕਸਟੈਂਸ਼ਨ ਹੈ। ਸੋ ਸਟ੍ਰੇਟਮ ਕੋਰਨੀਅਮ ਇਜ਼ ਫਰਦਰ ਮੋਡੀਫਾਈਡ ਇਨਟੂ ਦੀ ਐਪੀਡਰਮਲ ਸਕੇਲਸ। ਸੋ ਇਹ ਆਮ ਤੌਰ 'ਤੇ ਲਾਈਕ ਬਰਡਸ ਦੇ ਵਿੱਚ ਵੀ ਪਾਏ ਜਾਂਦੇ ਆ, ਪਰ ਮੈਮਲਸ ਦੇ ਵਿੱਚ ਇਹ ਜ਼ਿਆਦਾ ਹੁੰਦੇ ਨੇ। ਸੋ ਜਿਹੜੇ ਇਹ ਸਕੇਲਸ ਨੇ ਇਹ ਟਾਈਮ ਦੇ ਨਾਲ ਲਾਈਕ ਝੜ ਵੀ ਜਾਂਦੇ ਨੇ, ਇਹ ਲੈ ਵੀ ਜਾਂਦੇ ਨੇ ਅਤੇ ਨਵੇਂ ਡਿਵੈਲਪ ਹੁੰਦੇ ਰਹਿੰਦੇ ਆ। ਸੋ ਦੇ ਆਰ ਪੀਰੀਓਡਿਕਲੀ ਮੋਲਟਡ ਔਰ ਦੇ ਆਰ ਸੈਡ ਟੂ ਬੀ ਲਾਈਕ ਸ਼ੈਡ ਪੀਰੀਓਡਿਕਲੀ ਔਰ ਗ੍ਰੈਜੂਅਲੀ ਵਿਦ ਦੀ ਸਟ੍ਰੇਟਮ ਕੋਰਨੀਅਮ। ਸੋ ਥੱਲਿਓਂ ਨਵੇਂ ਡਿਵੈਲਪ ਹੁੰਦੇ ਰਹਿੰਦੇ ਨੇ, ਉੱਤੋਂ ਸ਼ੈਡ ਹੁੰਦੇ ਰਹਿੰਦੇ ਆ। ਸੋ ਦਿਸ ਇਜ਼ ਵਨ ਆਫ ਦੀ ਟਾਈਪ of again the epidermal, you can say the derivatives. Next we can have the hoofs. So ਇਹ ਬੱਚਿਓ next type ਹੈਗੀ ਹੈ। ਸੋ ਜਿਹੜੇ hoofs ਨੇ ਇਹ ਬੱਚਿਓ mammals ਦੇ toe ਦੀ ਟਿਪ ਦੇ ਉੱਤੇ ਹੁੰਦੇ ਨੇ। So if we go with the toes, tips, so these are the hoofs. ਸੋ ਜਿਹੜੇ ਅੰਗੂਲੇਟ ਟਾਈਪ ਦੇ ਮੈਮਲਸ ਨੇ, these are said to be the ungulates. ਸੋ ਇਹਨਾਂ ਨੂੰ hoofed mammals ਵੀ ਕਹਿੰਦੇ ਆ। ਸੋ ungulates ਦੇ ਵਿੱਚ ਇਹ ਪ੍ਰੈਜ਼ੈਂਟ ਹੁੰਦੇ ਨੇ। ਐਂਡ ਜਿਹੜਾ hoof ਹੁੰਦਾ that is made up of like the protein which is keratin. ਸੋ ਜਿਹੜੀ keratin ਹੈ ਇਹੀ ਇਹਨੂੰ ਸਟਰੈਂਥ ਅਤੇ ਜਿਹੜੀ ਇਹਦੀ ਸ਼ੇਪ ਆ ਉਹ ਪ੍ਰੋਵਾਈਡ ਕਰਾਉਂਦੀ ਹੈ। ਸੋ ਜਿਹੜਾ ਸੋਲ ਹੁੰਦਾ ਬੱਚਿਓ ਆਫ ਦਾ ਹੂਫ ਇਜ਼ ਹਾਰਡ। ਸੋ ਦੈਟਸ ਵਾਈ ਸਾਰੇ ਐਨੀਮਲ ਦਾ ਭਾਰ ਚੁੱਕਣਾ, ਉਹਨੂੰ ਸਟਰਡੀ ਰੱਖਣਾ, ਇਹ ਸੋਲ ਦਾ ਕੰਮ ਹੁੰਦਾ।
ਠੀਕ ਹੈ। ਸੋ ਜਿੱਦਾਂ ਸ਼ੀਪ ਹੈ, ਕਾਓ ਹੈ, ਹਾਰਸਿਸ ਹੈ, ਆਪਾਂ ਘੋੜਿਆਂ ਦੇ ਵਿੱਚ ਥੱਲੇ ਨਾਲਾਂ ਬੰਨ੍ਹਦੇ ਵੀ ਦੇਖਿਆ। ਸੋ ਉਹਨਾਂ ਦੇ ਜਿਹੜੇ ਹੂਫ ਹੁੰਦੇ ਨੇ ਉਹਨਾਂ ਦੇ ਉੱਪਰ ਇੱਕ ਮੈਟਲ ਦੀ ਪਲੇਟ ਲਗਾ ਦਿੱਤੀ ਜਾਂਦੀ ਹੈ, ਜਿਹੜੀ ਕਿ ਨੇਲਸ ਦੇ ਨਾਲ ਲਾਈ ਜਾਂਦੀ ਹੈ, ਠੀਕ ਹੈ, ਤਾਂ ਕਿ ਇਹ ਜ਼ਿਆਦਾ ਨਾ ਘਸਣ। ਉਹ ਕੁਛ ਦੇਰ ਬਾਅਦ ਉਹਨੂੰ ਲਾਹ ਕੇ ਦੁਬਾਰਾ ਹੂਫ ਨੂੰ ਸਾਫ਼ ਕਰਕੇ ਦੁਬਾਰਾ ਉਹਦੇ ਉੱਤੇ ਪਲੇਟ ਲਗਾ ਦਿੱਤੀ ਜਾਂਦੀ ਹੈ। ਸੋ ਜਿਹੜਾ ਇਹ ਹੌਰਨੀ ਪਾਰਟ ਹੈਗਾ ਯੂ ਜਾਂ ਵੀ ਸ਼ੇਪ ਦੇ ਵਿੱਚ ਹੋ ਸਕਦਾ, ਠੀਕ ਹੈ ਜੀ। ਸੋ ਇਹ ਜਿਹੜਾ ਹੂਫ ਆ ਇਹ ਐਨੀਮਲਸ ਨੂੰ ਸਟਰੈਂਥ ਪ੍ਰੋਵਾਈਡ ਕਰਦਾ, ਇੱਕ ਬੇਸ ਪ੍ਰੋਵਾਈਡ ਕਰਦਾ ਤੁਰਨ ਵਾਸਤੇ। ਸੋ ਇਹ ਵੀ ਇੱਕ ਟਾਈਪ ਦੀ ਮੋਡੀਫਿਕੇਸ਼ਨ ਹੈ। ਸੋ ਨੈਕਸਟ ਬੱਚਿਓ ਵੀ ਹੈਵ the modification which is very very important in the case of the mammals, that is the hair. So ਬੱਚੇ hair ਨੂੰ ਮੈਂ ਥੋੜਾ ਜਿਹਾ ਅਲੱਗ ਕਲਰ ਦੇ ਰਿਹਾ, ਸਪੋਜ਼ ਰੈਡ, ਕਿਉਂਕਿ ਜਿਹੜੀ hair ਹੈ hair ਇੱਕ ਬਹੁਤ ਇੰਪੋਰਟੈਂਟ ਤੇ ਬਹੁਤ ਯੂ ਕੈਨ ਸੇ ਕਿ ਸਿਰਫ ਤੇ ਸਿਰਫ ਮੈਮਲਸ ਦੇ ਵਿੱਚ ਹੀ ਹੁੰਦੀ ਹੈ ਇਹ ਮੋਡੀਫਿਕੇਸ਼ਨ। ਜੇ ਤੁਸੀਂ ਆਪਣੇ ਫੇਸ ਦੇ ਉੱਪਰ ਮਮੇਲੀਅਨ ਕਰੈਕਟਰਸ ਦੇਖੋ ਤਾਂ ਉਹਦੇ ਵਿੱਚ ਕੀ ਆਉਂਦੇ ਨੇ, ਸਭ ਤੋਂ ਪਹਿਲਾਂ ਆਉਂਦਾ ਹੇਅਰ। ਆਪਣੇ ਆਈਜ਼ ਦੇ ਉੱਪਰ ਹੇਅਰ ਨੇ ਜਿਨ੍ਹਾਂ ਨੂੰ ਆਪਾਂ ਪਰਵੱਟੇ ਕਹਿੰਦੇ ਆ, ਆਪਣੇ ਬੀਅਰਡ ਆ ਸਕਦੀ ਹੈ, ਆਪਣੀ ਮੌਸਟੇਚ ਆਉਂਦੀ ਹੈ, ਐਂਡ ਆਪਣੇ ਪਿੰਨਾਂ ਵੀ ਨੇ ਜਿਹੜੇ ਐਕਸਟਰਨਲ ਈਅਰਸ ਆ, ਪਿੰਨੇ। ਸੋ ਇਹ ਮਮੇਲੀਅਨ ਫੀਚਰਸ ਨੇ, ਐਂਡ ਜਿਹੜਾ ਹੇਅਰ ਹੈ ਇਹ ਸਿਰਫ ਮੈਮਲਸ ਦੇ ਵਿੱਚ ਹੀ ਡਿਵੈਲਪ ਹੁੰਦਾ। And this is a special, you can say, modification of the skin in the case of mammals. So ਜਦੋਂ ਬੱਚਿਓ ਐम्ब्रॉनिक ਡਿਵੈਲਪਮੈਂਟ ਹੋ ਰਹੀ ਹੁੰਦੀ ਹੈ ਮੈਮਲਸ ਦੇ ਵਿੱਚ, ਤਾਂ ਉੱਥੇ ਇਹ ਜਿਹੜੇ ਹੇਅਰ ਨੇ ਉਹ ਬਹੁਤ ਫਾਈਨ ਹੇਅਰ ਡਿਵੈਲਪ ਹੁੰਦੇ ਨੇ। ਸੋ ਇਹਨੂੰ ਲੈਨੂਗੋ ਵੀ ਕਿਹਾ ਜਾਂਦਾ, ਠੀਕ ਹੈ, ਉਸ ਟਾਈਮ ਦੇ ਉੱਪਰ। ਸੋ ਹੌਲੀ ਹੌਲੀ ਇਹ ਥੋੜ੍ਹੇ ਜਿਹੇ ਮੋਟੇ ਵੀ ਹੋ ਜਾਂਦੇ ਨੇ ਅਤੇ ਇਹਨਾਂ ਦੇ ਵਿੱਚ ਕੇਰੇਟਿਨ ਵੀ ਭਰਨੀ ਸ਼ੁਰੂ ਹੋ ਜਾਂਦੀ ਹੈ। ਸੋ ਕੇਰੇਟਨਾਈਜੇਸ਼ਨ ਦੇ ਨਾਲ ਜਿਹੜੇ ਫੋਲੀਕਲਸ ਨੇ, ਹੇਅਰ ਫੋਲੀਕਲ ਦੇ ਥਰੂ ਜਿਹੜੇ ਇਹ ਹੇਅਰ ਨੇ ਇਹ ਡਿਵੈਲਪ ਹੁੰਦੇ ਨੇ। ਅਤੇ ਆਪਾਂ ਜਦੋਂ ਵੀਐਸ ਆਫ ਦਾ ਸਕਿਨ ਆਫ ਦੀ ਮੈਮਲਸ ਬਣਾਉਂਦੇ ਹਾਂ ਉੱਥੇ ਆਪਾਂ ਹੇਅਰ ਫੋਲੀਕਲ ਵੀ ਬਣਾਉਂਦੇ ਹਾਂ, ਨਾਲ ਸਬੇਸ਼ੀਅਸ ਗਲੈਂਡਸ ਵੀ ਬਣਾਉਂਦੇ ਹਾਂ ਜਿਹੜੇ ਕਿ ਫੋਲੀਕਲ ਦੇ ਵਿੱਚ ਖੁੱਲ੍ਹ ਸਕਦੇ ਆ। ਸੋ ਇਹ ਜਿਹੜੀ ਮੋਡੀਫਿਕੇਸ਼ਨ ਹੈ ਇਹ ਬਹੁਤ ਤਰੀਕੇ ਨਾਲ ਹੈਲਪ ਕਰਦੀ ਹੈ ਟੂ ਦਾ ਮੈਮਲਸ। ਸੋ ਸਭ ਤੋਂ ਪਹਿਲੀ ਜਿਹੜੀ ਇਹਦਾ ਫੰਕਸ਼ਨ ਹੈ here in the case of the mammal, that is the protection from the low temperatures in like harsh conditions. So that is a very very important function. So ਆਪਾਂ ਇਹ ਵੀ ਦੇਖਿਆ ਕਿ ਜਿਹੜੇ ਹੇਅਰ ਨੇ ਇਹਨਾਂ ਦੇ ਨਾਲ ਐਸੋਸੀਏਟਡ ਮਸਲਸ ਵੀ ਹੁੰਦੇ ਨੇ ਜਿਹੜੇ ਕਿ ਇਹਨਾਂ ਨੂੰ ਇਰੈਕਟ ਕਰਵਾ ਸਕਦੇ ਨੇ। ਇਰੈਕਟ ਮਤਲਬ ਇਹਨਾਂ ਨੂੰ ਹੇਅਰ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਐਕਟੀਵੇਟ ਕਰ ਸਕਦੇ ਆ। ਸੋ ਇਸ ਕਰਕੇ ਇਹ ਜਿਹੜੀ ਹੇਅਰ ਨੇ ਇਹ ਜਦੋਂ ਸਾਰੇ ਇਕੱਠੇ ਖੜੇ ਹੋ ਜਾਂਦੇ ਆ ਤਾਂ ਇਹਨਾਂ ਦੇ ਵਿਚਕਾਰ ਏਅਰ ਟਰੈਪ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਐਨੀਮਲ ਹੈ ਉਹ ਠੰਡ ਤੋਂ ਬਚ ਜਾਂਦਾ। ਓਕੇ ਬੱਚਿਓ, ਸੋ ਨੈਕਸਟ ਵੀ ਹੈਵ claws. After here we have the claws. Now I'm just speeding it up. So claws ਬੱਚਿਓ reptiles, birds ਤੇ mammals ਤਿੰਨਾਂ ਦੇ ਵਿੱਚ ਵੈਸੇ ਪਾਏ ਜਾਂਦੇ ਨੇ, because here we are only talking about the mammals. So you can have claws in different mammalian you can say genera. Okay, so ਇੱਥੇ ਕੀ ਹੈ ਬੱਚਿਓ, ਜਿਹੜਾ claw ਹੈ ਉਹ ਕੰਪੋਜ਼ਡ ਹੁੰਦਾ ਹੈ of a scale like plate. So actually ਇਹ ਅੰਗੂਇਸ ਦੀ ਹੀ ਮੋਡੀਫਿਕੇਸ਼ਨ ਹੈਗੀ ਹੈ। ਸੋ ਇਹ ਕਲੌਜ਼ ਡਿਵੈਲਪ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਪੰਜੇ ਵੀ ਕਹਿੰਦੇ ਆ। ਸੋ ਬਹੁਤ ਸਾਰੇ ਬਰਡਸ ਦੇ ਵਿੱਚ ਤਾਂ ਇਹ ਬਹੁਤ ਸਪੈਸ਼ਲਾਈਜ਼ਡ ਨੇ, ਬਟ ਸਟਿਲ ਮੈਮਲਸ ਦੇ ਵਿੱਚ ਵੀ ਕਲੌਜ਼ ਡਿਵੈਲਪ ਹੋ ਜਾਂਦੇ ਆ। ਨੈਕਸਟ ਵੀ ਹੈਵ ਆਫਟਰ ਦਾ ਕਲੌਜ਼, ਸੋ ਦੈਨ ਵੀ ਹੈਵ ਦੀ ਡਰਮਲ ਡੈਰੀਵੇਟਿਵਸ। ਸੋ ਇੱਥੇ ਤੱਕ ਆਪਾਂ ਸਾਰੇ ਪੜ੍ਹੇ ਨੇ ਐਪੀਡਰਮਲ ਡੈਰੀਵੇਟਿਵਸ। So now we are starting with the dermal derivatives, ਜਿਹਦੇ ਵਿੱਚ ਬੱਚਿਓ ਆਉਂਦੇ ਨੇ ਸਭ ਤੋਂ ਪਹਿਲਾਂ ਐਂਟਲਰਸ।
ਸੋ ਜਿਹੜੇ ਐਂਟਲਰਸ ਨੇ ਬੱਚਿਓ, these are the characteristics of the deer family। ਸੋ ਇਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਡੀਅਰ ਦੇ ਵਿੱਚ ਇਹ ਪਾਏ ਜਾਂਦੇ ਨੇ। ਸੋ ਦੇ ਆਰ ਪ੍ਰੈਜ਼ੈਂਟ ਓਨਲੀ ਇਨ ਦਾ ਮੇਲ ਮੈਂਬਰਸ ਆਫ ਦ ਡੀਅਰ ਫੈਮਿਲੀ। ਸੋ ਸਿਰਫ ਮੇਲਸ ਦੇ ਵਿੱਚ ਹੁੰਦੇ ਨੇ ਐਂਟਲਰਸ। ਸੋ ਦੇ ਆਰ ਲਾਈਕ ਗਰੋਇੰਗ ਐਵਰੀ ਟਾਈਮ। ਸੋ ਇਸ ਕਰਕੇ ਜਿਹੜੀਆਂ ਐਨੂਅਲ ਗਰੋਥਸ ਨੇ ਉਹ ਇਹਨਾਂ ਦੇ ਵਿੱਚ ਸ਼ੋ ਹੁੰਦੀਆਂ ਨੇ। ਐਂਡ ਐਂਟਲਰ ਬ੍ਰਾਂਚਡ ਵੀ ਹੋ ਸਕਦਾ, ਠੀਕ ਹੈ। ਸੋ ਜਿਹੜੀਆਂ ਬ੍ਰਾਂਚਿਸ ਆ ਉਹ ਅੰਦਰੋਂ ਸੋਲਿਡ ਨੇ ਐਂਡ ਇਹ ਕਨੈਕਟਿਵ ਟਿਸ਼ੂ ਦੇ ਨਾਲ ਡਿਵੈਲਪ ਹੋਈਆਂ ਹੁੰਦੀਆਂ। ਸੋ ਜਿਹੜਾ ਪੂਰੇ ਦਾ ਪੂਰਾ ਐਂਟਲਰ ਹੈ, ਜਿਵੇਂ ਡੀਅਰ ਦੇ ਵਿੱਚ 2 ਸਿੰਗ ਲੱਗੇ ਹੋਏ ਨੇ ਆਲੇ ਦੁਆਲੇ, ਉਹਨਾਂ ਦੀਆਂ ਅੱਗੇ ਬ੍ਰਾਂਚਿਸ ਵੀ ਡਿਵੈਲਪ ਹੋ ਸਕਦੀਆਂ। ਇਹ ਆਪਾਂ ਕਹਾਣੀ ਵੀ ਸੁਣੀ ਹੋਈ ਹੈ ਕਿ ਉਹਦਾ ਕਰਕੇ ਹੀ ਕਈ ਡੀਅਰ ਦੀ ਲਾਈਕ ਉਹਨਾਂ ਦੀ ਡੈਥ ਹੋ ਗਈ ਸੀ, ਕਿਉਂਕਿ ਉਹਨੂੰ ਬੜੇ ਸੋਹਣੇ ਲੱਗਦੇ ਸੀ, ਬਟ ਸਟਿਲ ਉਹਨਾਂ ਹੌਰਨਸ, ਉਹਨਾਂ ਲਾਈਕ ਐਂਟਲਰਸ ਕਰਕੇ ਹੀ ਉਹਦੀ ਡੈਥ ਹੁੰਦੀ ਹੈ। ਸੋ ਉਹਦੀਆਂ ਜਿਹੜੀਆਂ ਬ੍ਰਾਂਚਿਸ ਆ ਉਹ ਬੱਚਿਓ ਪ੍ਰੋਫਿਊਜ਼ ਹੋ ਸਕਦੀਆਂ, ਉਹ ਕਾਫੀ ਜ਼ਿਆਦਾ ਹੋ ਸਕਦੀਆਂ ਨੇ, ਠੀਕ ਹੈ। ਸੋ ਬੱਚਿਓ ਐਂਟਲਰਸ ਤੋਂ ਬਾਅਦ ਵੀ ਕੈਨ ਹੈਵ ਦੀ ਡਰਮਲ ਸਕੇਲਸ। सर नेक्स्ट क्लास के लिए सर मैसेज कर रहे हैं। ਸੋ ਜਿਹੜੇ ਬੱਚੇ ਡਰਮਲ ਸਕੇਲਸ ਹੁੰਦੇ ਨੇ ਇਹ ਮੈਮਲਸ ਦੇ ਵਿੱਚ ਡਰਮਿਸ ਤੋਂ ਅਰਾਈਜ਼ ਹੁੰਦੇ ਨੇ ਐਂਡ ਦੇ ਕੰਪਰਾਈਜ਼ ਆਫ ਦੀ ਡਰਮਲ ਸਕੇਲਸ, ਪਲੇਟਸ ਔਰ ਸਕੂਟਸ ਇਨ ਦ ਕੇਸ ਆਫ ਦੀ ਮੈਮਲਸ। ਸੋ ਚਲੋ ਡਰਮਲ ਸਕੇਲਸ ਤੇ ਐਂਟਲਰਸ ਨੂੰ ਮਿਲਾ ਕੇ ਇਹ ਦੋਵੇਂ ਡਰਮਲ ਡੈਰੀਵੇਟਿਵਸ ਦਾ ਕੰਮ ਕਰਦੇ ਆ। ਜੇ ਆਪਾਂ ਉੱਪਰ ਵਾਲੇ ਸਾਰੇ ਪਾਰਟਸ ਨੂੰ ਦੇਖੀਏ ਤਾਂ ਐਪੀਡਰਮਲ ਡੈਰੀਵੇਟਿਵਸ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਨੇ ਗਲੈਂਡਸ, then we have the horny structures, and dermal derivatives ਦੇ ਵਿੱਚ ਆਪਾਂ ਪੜ੍ਹਿਆ antlers and dermal scales। ਸੋ ਬੱਚਿਓ ਜੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਉੱਥੇ ਕੰਪਾਈਲ ਕਰਕੇ ਲਿਖ ਦਾਂਗੇ then that can make a full question of specializations of skin in the case of mammals।